الو، السلام عليكم تاتا دي. وعليكم السلام. بطر تاتا دي سبتي ويسي لي. بطر بات اكل لگی جی دے ویر کھول گئی بارو بدر دروازہ کھڑکایا کسی نے وا کھول گئی تے بس کا ہاں جی ہوگا چاچا کون بول رہا ہے رانا اجاز گل کر رہے ہیں چاچا جی رانا اجاز ہاں جی چاچا جی صحت بھی ٹھیک ہے شکر اللہ بہت میں پچھانا نہیں رانا جاد کا مدعا جڑا جہاں کٹےلا نہیں ہوا وہ مطلب جا رانا جاد مدعا جی بھی اکھ خراب ہے ہیلو جی چاچا جی چاچا جی کدہ کام شم ٹھیک ہے ادھر کام ٹھیک ہے تو رانا جاد ہوئی بولتا نا جب منڈے کلیل بچی جی وہ دیکھتے لکھ نہیں چاچا جی نہیں نہیں شکر چاچا جی دونوں نے مینو لگتا پھر بھی نمبر غلط ملا لیا نہیں نہیں چاچا جی تسی مستری کا کام نہیں کرتے نہر رہائش ہے سید کلونی نہر چاچا جی نہر نہر رہائش ہوں مطلب نہر کے آسے پاس کلونی نی چاچا جی بنیا ہوئی نہر ہوں نہیں نہیں جی چاچا جی نہر کے آسے پاس کلونی بنیا ہوئی لکھ لکھ شکر ہے اللہ پاک نے بڑے چیر بعد تی سال بعد سنی ہے مکان بنا ہاں جی اللہ پاک نے مرلا جگہ دیتی ہے جی ایک مرلا چاچا جی تی سال بعد ایک مرلا جی چاچا جی ہوں اتنے اپنا مکان کھڑا کرنا ہے چاچا جی آپ مکان بنا دینا سانو بہت سونا چاچا جی چھ کمرے بنا دے اس ہیلو چاچا جی پتر نیند میں چاچا جی مرلا جگہ ہے تو چھ کمرے بنا دیو نیانے دے کھیڈن کھڈن نو کوئی ہلکا جا لان شان بنا دیو رات نو چلو بہ جایا کرانگے اوتھے تے بیٹھک ایک بنا دینا منڈیاں دے یار دوست جڑے آندے ڈیک ڈوک لا کے شام نو بہ جایا کرانگے اوتھے گلی چ تے ایک بیٹھک بنا دیو اچھا تے گراج بھی بنا دیو ہاں جی گراج بھی چھوٹا جا بنا دینا رب دا کی پتہ ہوندا رب گڈی بھی دے دے گا اندر نہاون والا ٹوئے جا بھی بنا دیاں گا سوئمنگ پول نہیں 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 سال بنتی مطلب مرلا جگہ لے لی اللہ پاک ہر بندے نو دے دے میں کہنا 250 سال اور ٹھہر جو ٹائمر لے پوری ہو رہن دیو اللہ پاک تانوں بھی دے جی نہیں پتر میں ٹھیک ہے جتیا سارے ایک مرلا جگہ دینی ہے یوں دے نالوں پتر میں کرائے دے مکان جی تو گل کر رہے تھے ایک مرلے جگہ تے پتر گل ہے میری گل نا کی تیرا میرا نا رانا اجاز رانا اجاز پتر رانا اجاز گل ہے کہ ایک مرلا جگہ پتر ایک مرلے جگہ سے صرف یہ ہے کہ چل تو کلے نے رہنا کہ میں سارے نے رہنا چھ دے چھ برا رہن گے جی انشاءاللہ چھ دے چھ برا ایکو مرلے چ رہنا تے میں ہیٹ اوپر بنا دا چھ منزلا نہیں نہیں چاچا جی نہیں انے پیسے نہیں ہے کہ سنگل سٹوری بنانی اچھا سنگل سٹوری ایک مرلے جگہ چھ برا وانے رہنا بیٹھک بھی چاچا جی بیٹھک بھی ٹھیک ہے کم تے آؤں گے
तुम डोरीमोन तो नहीं बोल रहे हैं? डोरीमोन कौन थे जी? मैं क्या पुत्र डोरीमोन निके निके होंगे ना शायद को निके निके बोने हैं तो छे भरा मैं अल्लाह मतलब रात के टाइम देखे ना तू कि बुजुर्ग बुजुर्ग आदमी सुते मैं उठा के एक मरला जगह छे भरा 30 साल बाद अल्लाह ने छे भरा दिते है ਕੀ ਕਿਹਾ ਸੀ 30 ਸਾਲਾਂ ਬਾਅਦ ਤੁਹਾਨੂੰ ਇੱਕ ਮਰਲਾ ਅੱਲਾ ਨੇ ਹਾਂਜੀ ਅੱਲਾ ਦਾ ਸ਼ੁਕਰ ਇੰਨਾ ਵੀ ਨੀ ਕਰੀਦਾ ਹੁੰਦਾ ਵਾਪਸ ਹੀ ਨਾ ਲੈ ਲਵੇ ਉਹ ਅੱਲਾ ਪਾਕ ਦਾ ਕਰੋੜ ਵਾਰੀ ਸ਼ੁਕਰ ਹੈ ਪੁੱਤਰ ਉੱਥੇ ਨਾ ਇੱਟ ਕਿੰਨੀ ਕੁ ਲੱਗ ਜੂ ਚਾਚਾ ਜੀ ਇੱਥੇ ਇੱਟ ਤਾਂ ਪੁੱਤਰ ਮੈਂ ਜਿੱਡੀ ਜ਼ੋਰ ਦੀ ਮਾਰੂ ਉੱਡੀ ਜ਼ੋਰ ਦੀ ਲੱਗੂ ਨਾ ਲੇਕਿਨ ਗੱਲ ਇਹ ਹੈ ਮੈਂ ਸੌਣ ਲੱਗਾ ਮੇਰੀ ਤਬੀਅਤ ਨਹੀਂ ਠੀਕ ਚਾਚਾ ਜੀ ਅੱਜ ਕੱਲ੍ਹ ਪੁੱਤਰ ਮੇਰਾ ਨਾ ਇਹ ਮਜ਼ਾਕ ਦਿਹਾੜੀ ਪੁੱਤਰ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਚੱਲ ਰਹੀ ਉਸ ਤੋਂ ਬਾਅਦ ਰਾਤ ਪੈ ਜਾਂਦੀ ਨਹੀਂ ਨਹੀਂ ਚਾਚਾ ਜੀ ਇੱਥੇ ਮੁਹੱਲੇ 'ਚ ਗੱਲ ਕਰਨ ਡਏ ਸੀ ਕਹਿੰਦੇ ਸੀ 70 ਰੁਪਏ ਦਿਹਾੜੀ ਚੱਲਣ ਡਈ ਹੈ ਮੈਂ ਕਹਿੰਦਾ ਨਹੀਂ ਚਾਚਾ ਜੀ ਤੁਹਾਡੇ ਆਪਣੇ ਨੇ 50-60 ਕਰ ਹੀ ਲੈਣੇ ਚਾਚਾ ਜੀ ਇੱਕ ਮਿੰਟ ਠਹਿਰ ਜਾ ਮੈਂ ਆਪਣੇ ਫੋਨ ਦੀ ਤਰੀਖ ਦੇ ਲਵਾਂ 1700 ਕਿੰਨੇ ਦਿਨ ਦੀ ਨਹੀਂ ਆਈ ਕਿਤੇ ਠਹਿਰ ਜਾ ਕੌਣ ਆ ਤੂੰ ਕਿਹੜਾ ਰਹਿਣਾ ਯਾਦ ਯਾਰ ਮੇਰਾ ਦਿਮਾਗ ਨਾ ਖਰਾਬ ਕਰ ਪੁੱਤਰ ਕਿੰਨੀ ਦਿਹਾੜੀ ਲਾਉਂਗੇ ਇੱਕ ਮਰਲੇ ਉੱਧਰ ਇੱਕ ਮਰਲੇ ਜਗ੍ਹਾ ਤੇ ਕੋਈ ਆਪਾਂ ਆਮੀ ਮਰੇ ਨਾ ਤੂੰ ਉਹਦਾ ਮਜ਼ਾਰ ਬਣਾ ਲਈ ਛੇ ਭਰਾ ਤੁਸੀਂ ਛੇ ਭਰਾ ਇੱਕੋ ਮਰਲੇ ਚ ਤੈਨੂੰ ਮੈਂ ਬੈਠਕ ਵੀ ਬਣਾ ਕੇ ਦਿਆਂ ਪੁੱਤਰ ਮੈਂ ਕਾਰੀਗਰ ਆ ਮੈਂ ਪੁੱਤਰ ਮੈਂ ਮਿਸਤਰੀ ਆ ਮੈਂ ਗੁੱਸਾ ਤੁਹਾਡੇ ਨਾਲ ਲੇਕਿਨ ਮੈਨੂੰ ਲੱਗ ਰਿਹਾ ਹੈ ਕਿ ਤੁਸੀਂ ਇਸ ਜਗ੍ਹਾ ਦੇ ਵਿੱਚ ਨਾ ਮਰਲੇ ਦੇ ਵਿੱਚ ਆਪਣੀ ਕਬਰ ਬਣਵਾ ਬਣੀ ਮੇਰੇ ਕੋ ਤੇ ਤੁਹਾਨੂੰ ਪਤਾ ਨਹੀਂ ਅਸੀਂ ਰਾਜਪੂਤ ਹੁੰਨੇ ਆ ਰਾਜਪੂਤ ਹੁੰਨੇ ਆ ਤੇ ਮੈਂ ਕੀ ਕਰਾਂ ਰਾਜਪੂਤ ਕੀ ਕਰਦੇ ਆ ਰਾਜਪੂਤ ਕੀ ਹੁੰਦੇ ਆ ਅਸੀਂ ਨਾ ਟੰਗ ਵੀ ਦੇਈਦਾ ਬੰਦੇ ਨੂੰ ਟਾਲੀ ਨਾ ਅੱਛਾ ਤੁਸੀਂ ਬੰਦੇ ਨੂੰ ਟੰਗ ਵੀ ਦਿੰਦੇ ਜੇ ਜੀ ਚਾਚਾ ਜੀ ਅੱਛਾ ਮਿਹਰਬਾਨੀ 5 ਮਿੰਟ ਬਾਅਦ ਲਾ ਵੀ ਦਿੰਦੇ ਹੋਵੋਗੇ ਨਹੀਂ ਅਗਲੇ ਆਪੇ ਹੀ ਆ ਕੇ ਸਾਈਨ ਲਾ ਲੈਂਦੇ ਫਿਰ ਉੱਧਰ ਗੱਲ ਇਹ ਆ ਕਿ ਗੱਲ ਵੀ ਮੈਂ ਤੇਰਾ ਸ਼ੂਗਰ ਲੱਗਾ ਸਾ ਗੱਲ ਇਸ ਤਰ੍ਹਾਂ ਹੈ ਕਿ ਰਾਜਪੂਤ ਭਾਈ ਹਾਂਜੀ ਗੱਲ ਇਹ ਹੈ ਕਿ ਰਾਤ ਦਾ ਟਾਈਮ ਆ ਮਾਹੌਲ ਆਪਾਂ ਬਾਅਦ ਚ ਕਰ ਲਾਂਗੇ ਇੱਕ ਮਰਲਾ ਜਗ੍ਹਾ ਜੇ ਤੇ ਗੱਲ ਸੱਚ ਆ ਤੇ ਪੁੱਤਰ ਉਹ 6 ਭਰਾ ਰਲ ਕੇ ਮਿਹਨਤ ਮਜ਼ਦੂਰੀ ਕਰੋ ਕੋ 2-3 ਮਰਲੇ ਹੋਰ ਲੈ ਲਓ ਮੈਂ ਪੁੱਤਰ ਸਸਤੇ ਦੇ ਵਿੱਚ ਤੁਹਾਨੂੰ ਬਣਾ ਦਿਆਂਗਾ ਬੜੀ ਚੰਗੀ ਬਣਾ ਦਿਆਂਗਾ 4 ਮਰਲੇ ਦੇ ਵਿੱਚ 6 ਭਰਾਵਾਂ ਦੀ ਤੇ ਬਰਸੋਰੀ ਬਣਾ ਕੇ ਬਹੁਤ ਸੋਹਣੀ ਮੈਂ ਬਣਵਾ ਦਿਆਂਗਾ ਚਾਚਾ ਜੀ ਮੈਂ ਪੁੱਤਰ ਇੱਕ ਮਰਲੇ ਜੀ ਬਣਵਾਉਣਾ ਮੇਰੀ ਜ਼ਿੰਦਗੀ ਦਾ ਪਹਿਲਾ ਕੇਸ ਕਿਹੜਾ ਜੀ ਇਹ ਆਖਰੀ ਸਾਬਤ ਹੋਣਾ ਜੀ ਉੱਧਰ 6 ਭਰਾ ਜੇ ਚੌਂ ਨੁਕਰਾਂ ਤੋਂ ਫੜ ਕੇ ਮਰਲਾ ਹੀ ਖਿੱਚ ਕੇ ਵੱਡਾ ਕਰ ਲਓ ਕੋਈ ਥੋੜਾ ਜਿਹਾ ਮੈਨੂੰ ਤੇ ਕੋ ਆਸਰਾ ਦਿਓ ਨਾ ਇੱਕ ਮਰਲੇ ਚ ਭਰਾਵਾ ਮੈਂ ਕਿੱਦਾਂ ਕਰਾਂ ਚਾਚਾ ਜੀ ਮੈਨੂੰ ਗੱਲ ਚਾਰੇ ਭਰਾ ਇਸ ਉਮਰ ਚ ਤੁਹਾਨੂੰ ਹਯਾ ਨਹੀਂ ਆਉਂਦੀ ਇਦਾਂ ਦੀ ਗੱਲਾਂ ਕਰਨ ਲੱਗਿਆ ਪੁੱਤਰ ਮੇਰਾ ਨਾਂ ਹੈਗਾ ਮੇਰੀ ਗੱਲ ਸੁਣ ਮੇਰਾ ਨਾਂ ਹੈਗਾ ਸਦੀਕ ਬਜਰੀ ਮੈਂ ਬਾਹਰੋਂ ਮੁਲਕਾਂ ਤੋਂ ਕੋਰਸ ਕਰਕੇ ਆਇਆ ਪੁੱਤਰ ਮੇਰਾ ਮਰਿਆ ਮਸਾਲਾ ਮੇਰੀ ਖੜੀ ਕੀਤੀ ਕੰਧ ਮੇਰੀ ਪਾਈ ਛੱਤ ਠੀਕ ਹੈ ਮੇਰਾ ਪਾਇਆ ਫਰਸ਼ ਇਹ ਅੱਜ ਤੋਂ 100-100 ਸਾਲ ਪੁਰਾਣੇ ਪਏ ਜਿਹੜੇ ਨਾ ਜਦੋਂ ਮੈਂ ਨਹੀਂ ਸੀ ਹੁੰਦਾ ਉਦੋਂ ਦੇ ਪਏ ਵੀ ਅੱਜ ਤੱਕ ਚੱਲਣ ਦੇ ਮੈਂ ਏਡੇ ਵੱਡੇ ਕੰਮ ਕੀਤੇ ਆ ਤੂੰ ਮੇਰੇ ਕੰਮ ਦੇਖਣੇ ਆ ਤੇ ਪੁੱਤਰ ਲਾਓ ਸਾਚੀ ਜਾ ਵੇਖ ਤੈਨੂੰ ਪਤਾ ਲੱਗੇ ਕਿਹੜੀ ਕਿਹੜੀ ਉੱਚੀਆਂ ਬਿਲਡਿੰਗਾਂ ਮੈਂ ਖੜੀਆਂ ਕੀਤੀ ਝੂਠਾ ਹੈ ਤੂੰ ਉਹ ਕਿਦਾਂ ਬਈ ਕਰਾਚੀ ਸਟੇਟ ਲਾਈਫ ਦੀ ਬਿਲਡਿੰਗ ਦੇਖੀ ਸਟੇਟ ਲਾਈਫ ਦੀ ਬਿਲਡਿੰਗ ਹਾਂ ਦੇਖੀ ਜਾ ਕੇ ਵੇਖ ਉਹਦੇ ਸਾਹਮਣੇ ਪੌੜੇ 2 ਮਰਲੇ ਦਾ ਘਰ ਪੁੱਤਰ ਸਿੰਘ ਚੋਰੀ ਬਣੇ ਦੱਸਾ ਤੂੰ ਹੈਰਾਨ ਚਾਚਾ ਜੀ ਕੀ ਬਕਵਾਸ ਕਰਨ ਡਏ ਚਾਚਾ ਜੀ ਇਹ ਕੀ ਬਕਵਾਸ ਕੀਤੀ ਹੈ ਇਹ ਵਿੱਚ ਕੀ ਬਕਵਾਸ ਕੀਤੀ ਹੈ ਹੈ ਚਾਚਾ ਤੇਰੇ ਪੁੱਤਰਾਂ ਤੇ ਨੂੰ ਅਕਲ ਨਹੀਂ ਹੈਗੀ ਚਾਚਾ ਤੂੰ ਹਰਾਮ ਹੈ ਤੇਰਾ ਤੇਰਾ ਸਾਰਾ ਖਾਨਦਾਨ ਹਰਾਮ ਦਾ ਚਾਚਾ ਤੂੰ ਚਵਲ ਹੈ ਚਾਚਾ ਚਾਚਾ ਹਨੀ ਬੱਜੀ ਓਏ ਮੇਰੀ ਗੱਲ ਸੁਣ ਓਏ ਮੈਂ ਤੇਰਾ ਨੰਬਰ ਟਰੇਸ ਨਹੀਂ ਓਏ ਬੱਜਰ ਮੈਂ ਤੇਰਾ ਨੰਬਰ ਟਰੇਸ ਨਹੀਂ ਮੈਂ ਇੱਕ ਮਰਲੇ ਜਗ੍ਹਾ ਦੇ ਵਿੱਚ ਤੇਰੀ ਆ ਸੀ ਓਏ ਬੱਜਰੀਆ ਟ੍ਰਿਪਲ ਸਟੋਰੀ ਕਵਰ ਬਣਾਉਣੀ ਓਏ ਬੱਜਰੀਆ ਮੈਂ ਟੋਟੇ ਕਰਕੇ ਤੈਨੂੰ ਟ੍ਰਿਪਲ ਸਟੋਰੀ ਕਵਰ ਚ ਦਫਨਾਉਣੀ ਓਏ ਖੱਤੇ ਵਗੈਰਾ ਤਾਂ ਆਦਮੀ ਓਏ ਦਲੀਲਾ ਜਿਗੇ ਬੱਜਰੀਆ ਦਾ ਕੰਮ ਓਏ 10 ਵਜੇ ਲਵੇ ਤੇਰੇ ਕੋਈ ਨਹੀਂ ਪੁੱਤੇ ਆ ਵੱਜੇ ਤੇਰੇ ਪੁੱਤਾਲੂ ਤੇ ਲਾਣਾ ਤੋਂ ਓਏ ਰਾਣਾ ਜਾਲ ਮਿਸਤਰੀ ਓਏ ਮੇਰੀ ਬਕਵਾਸ ਮੇਰੇ ਨਾਲ ਬਹੁਤੀ ਨਹੀਂ ਕਰਨੀ ਓਏ ਮੈਂ ਆਪਣੇ ਪੁੱਤਰਾਂ ਨੂੰ ਜਗਾ ਲਿਆ ਨਾ ਤੇ ਉਹਨਾਂ ਨੇ ਤੈਨੂੰ ਜਿੱਥੇ ਤੂੰ ਹੈਗਾ ਉੱਥੇ ਆ ਕੇ ਤੈਨੂੰ ਤੁੰਨ ਦੇਣਾ ਕੱਢ ਪੁੱਤਰਾਂ ਨੂੰ ਬਾਹਰ ਕੱਢ ਓਏ ਪੁੱਤਰਾਂ ਨੂੰ ਬਾਹਰ ਪੁੱਤਰਾਂ ਨੂੰ ਬਾਹਰ ਚਵਲੇ ਚਿੱਟਾ ਝਾਕਾ ਤੇਰਾ ਆਟਾ ਖਰਾਬ ਓਏ ਖੱਚੇ ਓਏ
ਚਵਲ ਬਾਬੇ ਬੇਟੇ ਉਹ ਬਜਰੀ ਬੇਟੇ ਸਹੀ ਸਹੀ ਬਜਰੀ ਤਾਂ 30 ਸਾਲ ਬਾਅਦ ਇੱਕ ਮਰਲੇ ਜਗ੍ਹਾ ਓਏ ਬਜਰੀ ਹੁਣ ਬਜਰੀ ਰੱਬ ਦੀ ਓਏ ਮੇਰੀ ਹੋਰ ਸਮਝ ਆਈ ਬਜਰੀ ਓਏ ਓਏ ਖੱਤੇ ਬਜਰੀਏ ਹਾਂ ਬਜਰੀ ਨਿਗਰੀ ਕੰਜਰੀ ਓਏ ਨਿਗਰੀ ਕੀ ਬਜਰੀਏ ਹਾਂ ਵੱਡੀ ਵੱਡੀ ਕੰਜਰੀ ਓਏ ਬਜਰੀ ਖੱਤ ਬਾਬਿਆ ਓਏ ਓਏ ਚਵਲਾ ਓਏ ਅੱਛਾ ਵੀ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਪੁੱਤਰ ਮੇਰੀ ਗੱਲ ਸੁਣ ਪੁੱਤਰ ਮੇਰੀ ਗੱਲ ਸੁਣ ਗੱਲ ਇਹ ਹੈ ਕਿ ਜਿਹੜੇ ਜਿਹੜੀ ਗੱਲ ਮਕਾਉਣੇ ਮੇਰੀ ਗੱਲ ਸੁਣ ਬਦਤਮੀਜ਼ੀ ਨਹੀਂ ਕਰਨੀ ਮੈਂ ਤੇਰੇ ਪਿਓ ਆ ਵਜਾ ਤੋਂ ਜਿਹੜੀ ਕੋਈ ਗਲਤੀ ਹੋਈ ਮੈਂ ਮਾਫ਼ੀ ਮੰਗਦਾ ਪਹਿਲੀ ਜਿਹੜੀ ਮੇਰੇ ਕੋਲ ਹੋਈ ਨਾ ਉਹਦੀ ਮੈਂ ਮਾਫ਼ੀ ਮੰਗਦਾ ਅਗਲੀ ਗੱਲ ਇਹ ਹੈ ਕਿ ਲੱਖ ਦੀ ਲਾਹਨਤ ਤੇਰੇ ਏਡੇ ਹੋਇਆ ਤੇ ਤੇਰੇ ਰਾਣੇ ਤੇ ਤੇਰੇ 30 ਸਾਲਾਂ ਦੇ ਪਲਾਟ ਤੇ ਵਿੱਚ ਹੀ ਤੇਰੇ ਖਾਨਦਾਨ ਤੇ ਤੇਰੇ ਦੋਧ ਪੁੱਤ ਤੇ ਬੇਟੇ ਲੱਖ ਦੀ ਬੇਸ਼ੁਮਾਰ ਦੀ ਤੁਰ ਦੀ ਲਾਹਨਤ ਓਏ ਬਜਰੰਗ ਬਲੀ ਓਏ ਬਜਰੰਗ ਬਲੀ ਓਏ ਬੱਜਰ ਤੇਰੇ ਅਗੇ ਪੁੱਤ ਓਏ ਓਏ ਬਜਰਾ ਓਏ ਆ ਕੰਜਰਾ ਓਏ ਬਜਰਾ ਵੇ ਬਜਰਾ ਵੇ ਬਕਵਾਸ ਕਰਦਾ ਤੇ 3:30 ਵਜੇ ਫੋਨ ਕਰਕੇ ਬਜਰਾ ਰੇ ਤੇ ਓਏ ਓਏ ਪੁੱਤਰ ਮੇਰੀ ਗੱਲ ਸੁਣ ਵੇ ਬਜਰਾ ਵੇ ਬਜਰਾ ਵੇ ਬਜਰਾ ਬਜਰ ਬਜਰੀ ਪੁੱਤਰ ਮੈਂ ਤੇਰਾ ਪਿਓ ਆ ਮਜਾਵਾ ਮੈਂ ਤੇਰੇ ਪਿਓ ਆ ਮਜਾਵਾ ਵੇਖ ਮੈਂ ਤੈਨੂੰ ਕੰਜਰ ਕਹਿ ਸਕਦਾ ਮੈਂ ਕਿਉਂਕਿ ਮੈਂ ਤੇਰੇ ਪਿਓ ਆ ਬਜਾ ਮੈਂ ਤੈਨੂੰ ਬਗੈਰ ਤੇ ਕੰਜਰ ਕੁੱਤਾ ਕਬੀਨਾ ਕਹਿ ਸਕਦਾ ਕਿਉਂਕਿ ਮੈਂ ਤੇਰੇ ਪੁੱਤਰਾਂ ਬਜਾ ਕਦੇ ਪੁੱਤਰ ਨਹੀਂ ਕਹਿੰਦੇ ਹੁੰਦੇ ਪੁੱਤਰ ਸਿਰਫ ਪਿਓ ਦੀਆਂ ਲੱਤਾਂ ਘੁੱਟਦੇ ਹੁੰਦੇ ਆ ਜਾ ਦਫਾ ਹੋ ਜਾਏ ਓਏ ਜਾ ਦਫਾ ਹੋ ਜਾਏ ਚਬੜਾ ਮਿਸਤਰੀਆ ਵੱਡਿਆ ਓਏ ਮੈਂ ਤੇਰੇ ਗੋਡਿਆਂ ਤੇ ਛੰਨੀਆਂ ਮਾਰ ਰਹੀਆਂ ਓਏ ਕੀ ਮਾਰਨੀ ਆ ਤੂੰ ਗੋਡਿਆਂ ਤੇ ਮੇਰੇ ਮੈਂ ਤੇਰੀ ਕਬਰ ਤੇ 1 90 ਦਾ ਮਸਾਲਾ ਬਣਾ ਕੇ ਤੇ ਐਸੀ ਪੱਕੀ ਕਰਨੀ ਆ ਬੇਟੇ ਫਰਿਸ਼ਤਿਆਂ ਨੂੰ ਹਿਸਾਬ ਲੈਣ ਜਾਣਾ ਮੇਰੇ ਪੈਣਾ ਅੰਦਰ ਸਮਝ ਆਈ ਤੂੰ ਇਕੱਲੇ ਨੇ ਮਰ ਜਾਣਾ ਕਿਆਮਤ ਤੱਕ ਤੂੰ ਇੰਤਜ਼ਾਰ ਕਰਦੇ ਕਰਦੇ ਮਰ ਜਾਣਾ ਕਿ ਫਰਿਸ਼ਤੇ ਆਉਣ ਪਰ ਇਹ ਨੀ ਪਤਾ ਉੱਤੇ 1 90 ਦਾ ਮਸਾਲਾ ਲੱਗਾ ਫਰਿਸ਼ਤੇ ਆਉਣ ਕਿੱਦਾਂ ਲੱਖ ਦੀ ਲਾਹਨਤ ਤੇਰੇ ਜੰਮਣ ਤੇ ਲਾਹਨਤ ਬੇਟੇ ਔਰ ਜੰਮਣ ਤੋਂ ਬਾਅਦ ਤੇਰੇ ਥੋੜੇ ਜਿਹੇ ਵੱਡੇ ਹੁੰਦੇ ਲਾਹਨਤ ਔਰ ਉਸ ਤੋਂ ਬਾਅਦ ਤੇਰੇ ਮੁਸਲਸਲ ਹੁਣ ਤੱਕ ਵੱਡੇ ਹੁੰਦੇ ਲਾਹਨਤ ਬੇਟੇ ਔਰ ਤੇਰੀ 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 ਮੁਸਤਕਬਲ ਜਿੰਨਾ ਵੱਡਾ ਹੋਣਾ ਉਸ ਉਮਰ ਤੇ ਵੀ ਲਾਹਨਤ ਬੇਟੇ ਬਜਰੀ ਬੱਜਰ ਕਿਸੇ ਬਜਰੀ ਵੇ ਆ ਪਾਪੜ ਕਰਾਰੇ ਭਾਜੀ ਪਾਪੜ ਕਰਾਰੇ।